ASR विधि दे नाल जो तब्दीली की थी, पहले भी तुसी लाने रहे हो, लंबा तजर्बा है थोड़ा क्योंकि किसान है क्यों, की फर्क लगे? ASR विधि दे नाल पहला तो जी आप मेन गल है जो पानी की बचत वो तकरीबन 80-85% हो कद्दू किते वाले झोने खाद पाने बंदा लाइए तो वह तो वह शाम तक 4 किलिया खाद पाँगा, 5-5 पा दूंगा बढ़िया। तो जे यू पाना हो भावें 15 किलिया खाद पा ली पा लवे एक ही लगता कि बीमारियां ना लगन का मेन कारण की होंगे और पहले क्यों लगते हैं पानी खड़ा होने के कारण? पानी खड़ा रहिंदा इहदे विच सलाबे दे नाल काफ़ी उल्ली रोग जां जिहड़ा तेला मच्छर आ उह वी सलाबे नूं दे थां ही ज़्यादा आउंदा, उहनूं उत्थे ठंडक मिलदी आ। पहलां नालों तां हुण इह बहुत ज़्यादा वधिया जी, जदों आपां करके देख लिया। मैं तां तकरीबन 3-4 साल तों करदा आ, पहलां थोड़ा थोड़ा ही करदा सी, इस बार मैं तकरीबन 12-13 किले बीजे। कोई पता ज़्यादा नहीं लगता भी है कद्दू की हुई कि बिना कद्दू की या कोई ये तक प्रॉब्लम आती होगी? तकरीबन 2 महीने की फसल हो जाती है, उस तो बाद ही पता लगनों हट जाता भी कद्दू वाली है या बगैर कद्दू तो। सत श्री अकाल जी, तुसीं देख रहे हो D5 चैनल पंजाबी। अज प्रैस कॉन्फ्रेंस हुई है एक प्रैस क्लब चंडीगढ़ के, जिहड़े वकील ने एडवोकेट फुलका उन्होंने प्रैस कॉन्फ्रेंस की है, पर पिछले काफ़ी लंबे समय तो कर रहे ने हिमायत पंजाब की धरती बचाउण की, खास करके फसली चक्कर जिहड़ा हैगा जिस किसान फसया होया है उसनूं किवें सीधा किया जा सके या उहदे विच की तब्दीलियां लिया के पंजाब की धरती नूं बंजर होण तों बचाया जा सके। झोने की अज गल फिर हुई है साढ़े नाल, इत्थे किसान ने जिहड़े उन्हां दे नाल आए ने बलजिंदर सिंह जी, उन्हां नाल गलबात करदे आं। कहिंदे मैं 12-13 किले दे विच जिहड़ा झोना लाया सीगा उह वी बिना कद्दू कीते, ते उन्हां नाल गलबात करदे आं। तुसीं दस्सिया भी बिना कद्दू कीते तुसीं झोना लाया सीगा ASR विधि दे नाल। ASR विधि दे नाल जदों तब्दीली की थी, पहले भी तुसीं लाउंदे रहे हो, लम्मा तजर्बा है थोड़ा क्योंकि किसान है क्यों, की फर्क लग्या? ASR विधि दे नाल पहला तो जी आप मेन गल है जो पानी की बचत वो तकरीबन 80-85% हो जाती है जी। दूसरा वो ये भी झाड़ भी बढ़ गया, बीमारियां भी घट गई, तो जो आप खेत दे विच खाद पाने जो कद्दू कीते वाला झोना वो तो खाली तुरना मुश्किल हो जाता, तो ये तो बंदा दौड़ा फिरदा जिदा मर्जी फटाफट आप भी पा सकता। जे कद्दू कीते वाले झोने च खाद पाने बंदा लाइए तो वह तो वह शाम तक 4 किलिया खाद पाँगा, 5-5 पा दूंगा बढ़िया। तो जे यू पाना हो भावें 15 किलिया खाद पा ली पा लवे एक ही बंदा जी, इदा का करके ये लेबर की भी बचत आ, पानी की मेन बचत आ, बाकी साडा जिहड़ा दवाइया नहीं असं पाया घट पाया या बीमारियां नहीं लगनिया झोने आपे नहीं दवाइया पाया। नहीं, तुहानू की लगता कि बीमारियां ना लगन का मेन कारण की होंगे और पहले क्यों लगते हैं पानी खड़ा होने के कारण? हाँ जी, ये जो पानी खड़ा रहिंदा इहदे विच सलाबे दे नाल काफ़ी उल्ली रोग जां जिहड़ा तेला मच्छर आ उह वी सलाबे नूं दे थां ही ज़्यादा आउंदा, उहनूं उत्थे ठंडक मिलदी आ। ये जिहड़ा ASR विधि नाल बीजा इहदी जमीन जिहड़ी आ सुक्की हुंदी आ, ते बहुता सलाबा नहीं हुंदा, अंदर ही धरती दे जां मिट्टी दे सलाबा हुंदा, अंदर ही नमी हुंदी आ, इस करके उहनूं बीमारियां उल्ली वगैरह लगदी नहीं जदों सलाबा नहीं है तां जी। जे देखा जाए तो पहले जिहड़ा सीगा उह किन्ने क तुहानूं मतलब कि औखाइयां आउंदियां सी, पर पहले जदों इह शुरू होया सीगा खास करके हरी क्रांति की गल हुई सी, होर हुई सी, ते बहुत ज़्यादा झोना ते कणक जिहड़ी है देश नूं पंजाब ने दित्ती, ते उदों भी काफ़ी सीगा और किसान नूं लगदा सी वी दो फसलां दे चक्कर च असी या दो फसलां दा जिहड़ा हैगा साडा एक रिवाज कह लो या एक तरीका उहदे विच असी काफ़ी कामयाब होया, भी किसान कामयाब होया भी, इहदे च कोई दो राय भी नहीं हैगी क्योंकि उहदे च काफ़ी जमीनां भी बणियां लोकां दीआं ते उहनूं फसल दा मतलब मुनाफे भी काफ़ी होए। ता फिर हुण पानी ते जमीन बंजर होण दा टाइम आ गया, रेहां दी गल आ गई, सारा कुछ आ गया, हुण मतलब कि किस तरीके दे नाल पहला जिहड़ा एक्सपीरियंस सी तुहाडा उहदे च तुहानूं उदों लगदी सी भी उह ज़्यादा वधिया? नहीं, पहलां नालों तां हुण इह बहुत ज़्यादा वधिया जी, जदों आपां करके देख लिया। मैं तां तकरीबन 3-4 साल तों करदा आ, पहलां थोड़ा थोड़ा ही करदा सी, इस बार मैं तकरीबन 12-13 किले बीजे सी, ते अगली बार तां मैं सारा ही लाऊंगा,
ਤੇ ਨਾਲ ਦੀ ਨਾਲ ਗੱਲ ਇਹ ਆ ਵੀ ਮੈਂ ਸਬਜ਼ੀ ਵੀ ਲਗਾਉਣਾ ਆ ਇਹ ਉਹ ਜਿਹੜੇ ਜਦੋਂ ਮੈਂ ਟਾਈਮ ਨਾਲ ਬੀਜ ਲੈਣਾ ਇਹ ਥੋੜੇ ਸ਼ਾਰਟ ਟਰਮ ਦੀ ਫਸਲ ਆ ਉਹ ਟਾਈਮ ਨਾਲ ਮੇਰੀ ਮੋਹਰੇ ਵਾਲੀ ਸਬਜ਼ੀ ਵੀ ਲੱਗ ਜਾਂਦੀ ਆ ਤੇ ਮੈਨੂੰ ਇਸ ਤਰ੍ਹਾਂ ਬਹੁਤ ਵਧੀਆ ਚੰਗਾ ਫਾਇਦਾ ਹੋ ਰਿਹਾ ਤੇ ਨਹੀਂ ਜਿਹੜਾ ਤੁਸੀਂ ਇਸ ਕਹਿੰਦੇ ਹੋ ਵੀ ਜ਼ਮੀਨ ਦੀ ਰੇ ਰੂਹ ਵੀ ਘੱਟ ਪਾਣੀ ਪੈਂਦੀ ਹੈ ਤੇ ਜਿਹੜੀ ਰੇ ਦੀ ਵੀ ਇੱਕ ਵੱਡੀ ਪ੍ਰੋਬਲਮ ਰਹੀ ਹੈ ਕਿ ਜਿਹੜੀ ਕੈਮੀਕਲ ਰੇ ਹੈਗੀ ਹੈ ਉਹਨੇ ਵੀ ਕਾਫੀ ਬਿਮਾਰੀਆਂ ਜਾਂ ਕਾਫੀ ਚੀਜ਼ਾਂ ਕੀਤੀਆਂ ਪਹਿਲੀ ਫਸਲ ਜਿਹੜੀ ਝੋਨੇ ਦੀ ਲਾਉਂਦੇ ਸੀ ਇਸ 'ਚ ਰੇ ਦਾ ਕਿੰਨਾ ਫਰਕ ਆਇਆ ਰੇ ਦਾ ਤਕਰੀਬਨ 30% ਦੇ ਲਗਭਗ ਫਰਕ ਪੈ ਜਾਂਦਾ ਜੀ ਜਿੰਨੀ ਜ਼ਿਆਦਾ ਆਪਾਂ ਰੇ ਪਾਉਂਦੇ ਹਾਂ ਬਿਮਾਰੀਆਂ ਉਨੀਆਂ ਜ਼ਿਆਦਾ ਲੱਗਦੀਆਂ ਇਹ 'ਚ ਕੋਈ ਇਦਾਂ ਦੀ ਨਹੀਂ ਗੱਲ ਹੈ ਪਹਿਲਾਂ ਵੀ ਪਤਾ ਨਹੀਂ ਕਿਸੇ ਨੂੰ ਹਰ ਬੰਦੇ ਨੂੰ ਪਤਾ ਆ ਪਰ ਉਹ ਜਦੋਂ ਕੈਮੀਕਲ ਖਾਦਾਂ ਆਪਾਂ ਪਾਉਂਦੇ ਹਾਂ ਤਾਂ ਉਹ ਮੁੜ ਕੇ ਉਹ ਉਹਦੇ ਵਿੱਚ ਜਾਣੀ ਆ ਫਸਲ ਦੇ ਵਿੱਚ ਜਾਣੀ ਆ ਖਾਣ ਨੂੰ ਵੀ ਸਾਰਿਆਂ ਨੂੰ ਮਿਲਣੀ ਆ ਸਿਹਤ ਵੀ ਖਰਾਬ ਹੋਣੀ ਆ ਇਸ ਕਰਕੇ ਇਹ ਜ਼ਿਆਦਾ ਵਧੀਆ ਤਰੀਕਾ ਜੀ ਅਤੇ ਤੁਸੀਂ ਬਾਕੀ ਕਿਸਾਨਾਂ ਨੂੰ ਵੀ ਕਹੋਗੇ ਜਾਂ ਤੁਸੀਂ ਆਪਣੇ ਨਾਲ ਦੇ ਕਿਸਾਨਾਂ ਨੂੰ ਪ੍ਰੇਰ ਦਿਓ ਇਸ ਨੂੰ ਲੈ ਕੇ ਕਿਤੇ ਕਿੰਤੂ ਪਰੰਤੂ ਨਹੀਂ ਆਉਂਦਾ ਉਹ ਕਹਿੰਦੇ ਹੁਣ ਵੀ ਕਿਉਂਕਿ ਬੰਦਾ ਕਹਿੰਦੇ ਨਾ ਵੀ ਜਦੋਂ ਪਹਿਲੇ ਜਲਿਆ ਹੋਇਆ ਹੋਵੇ ਤਾਂ ਅਗਲਾ ਕਦਮ ਫੂਕ ਫੂਕ ਕੇ ਰੱਖਦਾ ਹੈ ਕਿਉਂਕਿ ਪਹਿਲੇ ਖੁਦਕੁਸ਼ੀਆਂ ਹੋਈਆਂ ਕਰਜ਼ੇ ਹੇਠ ਕਿਸਾਨ ਆਇਆ ਬਹੁਤ ਚੀਜ਼ਾਂ ਜਿਹੜੀਆਂ ਹੋਈਆਂ ਕਿਸਾਨਾਂ ਦੀਆਂ ਜਿਹੜੀ ਦੋ ਚੱਕਰ 'ਚ ਫਸ ਕੇ ਰਹਿ ਗਿਆ ਅਤੇ ਜੇ ਦੂਜੀ ਕੋਈ ਸਰਕਾਰਾਂ ਦਬਾਅ ਦਿੰਦੀਆਂ ਸੀ ਵੀ ਬਦਲੋ ਇਸ 'ਚ ਫਸਲੀ ਚੱਕਰ 'ਚੋਂ ਨਿਕਲੋ ਅਤੇ ਉਹਦੀ ਜਿਹੜੀ MSP ਜਾਂ ਕੀਮਤ ਜਿਹੜੀ ਸੀ ਉਹ ਨਹੀਂ ਸੀ ਮਿਲਦੀ ਕਈ ਪ੍ਰੋਬਲਮਸ ਕਿਸਾਨ ਜਿਹੜਾ ਝੇਲਦਾ ਚੱਲੇ ਆ ਰਿਹਾ ਹਾਂ ਇਹਦਾ ਇਹ ਆ ਵੀ ਜਦੋਂ ਅਸੀਂ ਪਹਿਲਾਂ ਬੀਜਦੇ ਹਾਂ ਤਾਂ ਉਸ ਵੇਲੇ ਤਾਂ ਆਲੇ ਦੁਆਲੇ ਦੇ ਕਿਸਾਨ ਜਿਨ੍ਹਾਂ ਨੂੰ ਪਤਾ ਲੱਗਦਾ ਵੀ ਅੱਜ ਬਿਜਾਈ ਕਰ ਰਹੇ ਆ ਜਾਂ ਖੇਤ ਤਿਆਰ ਕਰ ਰਹੇ ਆ ਦੇਖਣ ਆਉਂਦੇ ਆ ਅਤੇ ਮਜ਼ਾਕ ਵੀ ਕਰਦੇ ਆ ਉਹਨਾਂ ਦੇ ਮਜ਼ਾਕ ਵੀ ਸਹਿਣ ਕਰਨੇ ਪੈਂਦੇ ਸਾਨੂੰ ਅਤੇ ਇਹ 'ਚ ਜਦੋਂ ਫਿਰ ਫਸਲ ਹੋ ਗਈ ਫਿਰ ਤਾਂ ਉੱਥੇ ਪਤਾ ਵੀ ਨਹੀਂ ਸੀ ਲੱਗਦਾ ਵੀ ਇਹ ਕੱਦੂ ਕਰਕੇ ਬੀਜਿਆ ਝੋਨਾ ਜਾਂ ਇਹ ਡਾਇਰੈਕਟ ਸੋਇੰਗ ਕੀਤੀ ਆ ਅਤੇ ਉਸ ਵੇਲੇ ਤਾਂ ਮਤਲਬ ਦੇਖਣ ਵਾਲੇ ਨੂੰ ਦੱਸਣਾ ਪੈਂਦਾ ਸੀ ਇਹ ਪਹਿਲੇ ਵੀ ਇਹ ਡਾਇਰੈਕਟ ਸੋਇੰਗ ਕੀਤੀ ਆ ਇਹ ਕੱਦੂ ਵਾਲਾ ਝੋਨਾ ਨਹੀਂ ਹੈਗਾ ਹਾਂਜੀ ਇਹਦੇ ਵਿੱਚ ਕੁਛ ਕਟਾਈ 'ਚ ਵੀ ਫਰਕ ਹੁੰਦਾ ਕੱਟਣ 'ਚ ਕੋਈ ਫਰਕ ਹੁੰਦਾ ਵੀ ਉਹ ਜਿਹੜਾ ਦੂਜੀ ਤਰ੍ਹਾਂ ਕੀਤਾ ਹੋਇਆ ਉਹਦੀ ਕਟਾਈ ਸੌਖੀ ਜਾਂ ਕੁਛ ਇਸ ਤਰ੍ਹਾਂ ਦਾ ਫਰਕ ਹੈਗਾ ਕਟਾਈ ਵਿੱਚ ਵੀ ਅਤੇ ਫਿਰ ਚੁਕਾਈ ਵਿੱਚ ਕਟਾਈ 'ਚ ਤਾਂ ਨਹੀਂ ਕੋਈ ਫਰਕ ਜੀ ਕੰਬਾਈਨ ਨੇ ਕੱਟਣਾ ਹੁੰਦਾ ਉਹ ਇਹ ਹੈਗਾ ਆ ਵੀ ਜਦੋਂ ਜੇ ਬਰਸਾਤ ਲੇਟ ਪੈ ਜਾਏ ਫਿਰ ਇਹਦੀ ਵੱਤ ਜਿਹੜੀ ਛੇਤੀ ਆ ਜਾਂਦੀ ਹੈ ਕੰਬਾਈਨ ਜਲਦੀ ਵਿੱਚ ਵੜ ਜਾਂਦੀ ਆ ਖੇਤ ਦੇ ਜੇ ਕੱਦੂ ਵਾਲਾ ਖੇਤ ਆ ਤਾਂ ਉਹਦੇ ਵਿੱਚ ਕੰਬਾਈਨ ਲੇਟ ਵੜਦੀ ਆ ਜੀ ਉਹ ਕਾਫੀ ਦਿਨ ਲੱਗ ਜਾਂਦੇ ਬੱਤਰ ਆਉਣ ਨੂੰ ਇਸ ਚੀਜ਼ ਦਾ ਫਰਕ ਤਾਂ ਪੈ ਜਾਂਦਾ ਵੈਸੇ ਕੋਈ ਹੋਰ ਕੋਈ ਚੀਜ਼ ਇੱਦਾਂ ਦਾ ਫਰਕ ਨਹੀਂ ਹੈਗਾ ਅਤੇ ਕੁਆਲਿਟੀ ਦਾ ਬੜਾ ਫਰਕ ਪੈਂਦਾ ਜੀ ਜਿਹੜੀ ਫਸਲ ਦੀ ਕੁਆਲਿਟੀ ਆ ਉਹ ਬਹੁਤ ਵਧੀਆ ਹੋ ਜਾਂਦੀ ਆ ਕਿਉਂਕਿ ਉਹਨੂੰ ਕੈਮੀਕਲ ਖਾਦ ਵੀ ਘੱਟ ਪਈ ਹੁੰਦੀ ਆ ਉਹਨੂੰ ਕੋਈ ਵਾਇਰਸ ਵੀ ਨਹੀਂ ਆਉਂਦਾ ਉਹਨੂੰ ਕੋਈ ਉੱਲੀ ਰੋਗ ਵੀ ਨਹੀਂ ਲੱਗਦਾ ਇਸ ਕਰਕੇ ਫਾਇਦਾ ਹੀ ਆ ਕੁਆਲਿਟੀ ਮੀਨਸ ਤੁਸੀਂ ਕਹਿੰਦੇ ਹੋ ਕਿ ਦਾਣਾ ਮੋਟਾ ਹੁੰਦਾ ਵਧੀਆ ਹੁੰਦਾ ਨਮੀਂ ਭਰਿਆ ਹੁੰਦਾ ਨਮੀਂ ਕਿਵੇਂ ਮੇਨਟੇਨ ਹੁੰਦੀ ਹੈ ਕਿਉਂਕਿ ਜਦੋਂ ਮਾਰਕੀਟ 'ਚ ਚੱਕੀ ਜਾਣੀ ਹੈ ਨਮੀਂ ਜਦੋਂ ਪਾਣੀ ਖੜਾ ਕਰਕੇ ਇੰਨਾ ਨਾ ਪਾਣੀ ਖੜਾ ਕਰਕੇ ਬੀਜਦਾ ਸੀਗਾ ਕਿਸਾਨ ਅਤੇ ਹੁਣ ਜੇ ਤੁਸੀਂ ਕਹਿੰਦੇ ਵੀ ਬਿਲਕੁਲ ਹੀ ਸੁੱਕੇ 'ਚ ਹੀ ਬੀਜਣੀ ਹੈ ਔਰ ਨਵੀਂ ਜਿਹੜੀ ਜ਼ਮੀਨ ਦੇ ਥੱਲੇ ਰਹਿ ਜਾਣੀ ਹੈ ਉਨੀ ਮੇਨਟੇਨ ਹੁੰਦੀ ਹੈ ਦਾਣਾ ਉਨਾ ਜ਼ਿਆਦਾ ਪ੍ਰਫੁੱਲਿਤ ਹੁੰਦਾ ਹਾਂਜੀ ਦਾਣੇ ਨੇ ਜਿਹੜਾ ਬੂਟਾ ਹੈ ਜੀ ਉਹਨੇ ਫਸ ਮਿੱਟੀ ਦੇ ਵਿੱਚੋਂ ਸਲਾਬਾ ਲੈਣਾ ਹੁੰਦਾ ਉਹਨੇ ਉੱਥੋਂ ਉਹਦੀ ਆਪਣੀ ਖੁਰਾਕ ਲੈਣੀ ਆ ਮਿੱਟੀ ਦੇ ਵਿੱਚ ਤਾਂ ਸੈੱਲ ਹੈਗੀ ਆ ਜੀ ਅਤੇ ਉਹ ਇਸ ਕਰਕੇ ਉਹਨੇ ਆਪਣੀ ਖੁਰਾਕ ਪੂਰੀ ਲੈ ਲੈਣੀ ਆ ਉਹਦਾ ਇਹ ਆ ਵੀ ਜਿਹੜਾ ਮਗਰੋਂ ਜਾ ਕੇ ਉਹਦੇ ਜੜ੍ਹਾਂ ਨੂੰ ਉੱਲੀ ਲੱਗਦੀ ਆ ਜਾਂ ਹੋਰ ਦੂਸਰਾ ਹੁੰਦਾ ਫਸਲ ਨੂੰ ਉਹ ਉਹਨਾਂ ਤੋਂ ਰਹਿਤ ਹੋ ਜਾਂਦਾ ਇਸ ਕਰਕੇ ਉਹ ਰੋਗ ਰਹਿਤ ਫਸਲ ਆ ਜਿਹੜੀ ਉਹ ਚੰਗਾ ਹੀ ਦਾਣਾ ਸਾਨੂੰ ਦੇ ਸਕਦੀ ਆ ਉਹ ਹੀ ਦੇ ਸਕਦੀ ਆ ਚੰਗਾ ਦਾਣਾ ਅਤੇ ਦਾਣੇ ਦੀ ਜਿਹੜੀ ਕੁਆਲਿਟੀ ਆ ਜਿੱਦਾਂ ਚਮਕ ਆ ਦਾਣੇ ਦੀ ਜਾਂ ਮੋਟਾਈ ਆ ਜਾਂ ਲੰਬਾਈ ਆ ਹਰ ਚੀਜ਼ ਇਕਦਮ ਵਧੀਆ ਪੂਰੀ ਹੁੰਦੀ ਆ ਭਾਰ ਪੂਰਾ ਹੋ ਜਾਂਦਾ ਉਹਦਾ ਇਹ ਨਹੀਂ ਪੀ ਲਵੇ ਉਹਦਾ ਵਜ਼ਨ ਘਟੂਗਾ ਮਗਰੋਂ ਵਜ਼ਨ ਵੀ ਪੂਰਾ ਹੋ ਜਾਂਦਾ ਜੀ ਵਜ਼ਨ ਦੂਸਰੇ ਨਾਲੋਂ ਵੱਧਦਾ ਹੀ ਆ ਕਿਉਂਕਿ ਉਹ ਜਿੱਦਾਂ ਮੈਂ ਤੁਹਾਨੂੰ ਦੱਸਿਆ ਵੀ ਜਿਹੜਾ ਜੜ੍ਹਾਂ ਨੂੰ ਜਾਂ ਤਣੇ ਨੂੰ ਰੋਗ ਲੱਗਣੇ ਆ ਉਹ ਲੱਗਣੇ ਨਹੀਂ ਤਾਂ ਉਹਨੂੰ ਬੂਟੇ ਨੇ ਖੁਰਾਕ ਪੂਰੀ ਲਈ ਜਾਣੀ ਆ ਜੀ ਹਾਂ ਅਤੇ ਜਿੱਥੋਂ ਤੱਕ ਗੱਲ ਕਰੀਏ ਤੁਹਾਨੂੰ ਇਹਦੀ ਫਸਲ ਜਦੋਂ ਕੱਟ ਕੇ ਤੁਸੀਂ ਲੈ ਕੇ ਜਾਂਦੇ ਹੋ ਉਹਦੇ 'ਚ ਕੋਈ ਪ੍ਰੋਬਲਮ ਤਾਂ ਨਹੀਂ ਆਈ ਇਹਦੇ ਵਿੱਚ ਵੀ ਕੋਈ ਪਤਾ ਜ਼ਿਆਦਾ ਨਹੀਂ ਲੱਗਦਾ ਵੀ ਇਹ ਕੱਦੂ ਕੀਤੀ ਹੋਈ ਕਿ ਬਿਨਾਂ ਕੱਦੂ ਕੀਤੀ ਜਾਂ ਕੋਈ ਇਹਦੇ 'ਤੇ ਪ੍ਰੋਬਲਮ ਆਉਂਦੀ ਹੋਵੇ ਨਹੀਂ ਜੀ ਇਹ ਤਾਂ ਜਦੋਂ ਤਕਰੀਬਨ 2 ਮਹੀਨੇ ਦੀ ਫਸਲ ਹੋ ਜਾਂਦੀ ਆ ਉਸ ਤੋਂ ਬਾਅਦ ਹੀ ਪਤਾ ਲੱਗਣੋਂ ਹਟ ਜਾਂਦਾ ਵੀ ਇਹ ਕੱਦੂ ਵਾਲੀ ਆ ਜਾਂ ਬਗੈਰ ਕੱਦੂ ਤੋਂ ਆ ਅਤੇ ਬਾਕੀ ਜਿਹੜਾ ਮਗਰੋਂ ਜਾ ਕੇ ਫਸਲ ਵੱਢਣ 'ਤੇ ਤਾਂ ਬਿਲਕੁਲ ਵੀ ਕਿਸੇ ਨੂੰ ਕੀ ਪਤਾ ਵੀ ਕੀ ਕਿੱਥੋਂ ਵੱਢ ਕੇ ਲਿਆਉਂਦੀ ਜਾਂ ਕਿੱਦਾਂ ਹੈਗੀ ਹਾਂਜੀ ਪਾਣੀ ਦੀ ਜੇ ਗੱਲ ਕਰੀਏ ਆਪਾਂ ਪਾਣੀ ਦੀ ਤੁਸੀਂ ਪਹਿਲੇ ਵੀ ਬੀਜਦੇ ਰਹੇ ਹੋ ਖੜੇ ਪਾਣੀ 'ਚ ਵੀ ਅਤੇ ਹੁਣ ਸੁੱਕੇ 'ਚ ਵੀ ਬੀਜ ਰਹੇ ਹੋ ASR ਵਿਧੀ ਦੇ ਨਾਲ ਕੀ ਫਰਕ ਹੈ ਪਾਣੀ ਦਾ ਕਿੰਨਾ ਕੁ ਤੁਹਾਨੂੰ ਬਚਾਅ ਲੱਗਿਆ ਆਪਣਾ ਨਿੱਜੀ ਤੁਹਾਡਾ ਤਜਰਬਾ ਕੀ ਹੈ ਇਸ ਪਾਣੀ ਨੂੰ ਲੈ ਕੇ ਔਰ ਮੁਨਾਫਾ ਦਾ ਕੀ ਹਿਸਾਬ ਕਿਤਾਬ ਹੈ ਕਿੰਨਾ ਕੁ ਵੱਧ ਮੁਨਾਫਾ ਤੁਹਾਨੂੰ ਲੱਗਿਆ ਪਾਣੀ ਦੀ ਗੱਲ ਇੱਦਾਂ ਹੈ ਜੀ ਵੀ ਇਹਨੂੰ ਪਾਣੀ ਜਿਹੜਾ ਆ ਪਹਿਲਾਂ ਪਾਣੀ ਇੱਕ ਲਾ ਕੇ ਜਦੋਂ ਆਪਾਂ ਬਿਜਾਈ ਕਰ ਦੇਣੀ ਆ ਉਹ ਤੋਂ ਬਾਅਦ 20-21-22 ਦਿਨ ਬਾਅਦ ਪਾਣੀ ਲੱਗਣਾ ਜੀ
जे बिच मीह पै जांदा तां पानी लाउण दी लोड़ ही नहीं पैंदी। उस तों बाद जे आपां कद्दू वाले झोने की गल करिए, पहलां तां कद्दू करन लई जदों आपां खेत च पानी छड्डदे आं तां 8-10 घंटे मोटर उसे वेले चल जांदी आ, उदों बाद कद्दू करदे आं। फिर आपां जे मन के चलीए वी 1.5 घंटा डेली पानी सानूं कद्दू वाले झोने दे विच पाउणा ही पैणा तां उहदे विच पानी खड़ना। जे पानी नहीं खड़ता उस च उहदी सतह नंगी हो जाती है तो उहदे विच तेड़ फटण लग जाती, फिर उहदे विच पानी खड़ना ही नहीं। तो इहनू जदों आपां बीज दिंदे आ, जदों 20-22 दिन तां पानी लाउणा ही नहीं। उस तों बाद फिर इह आ वी वत्त दा पानी लाउणा, जे विच मीह पै गया तां फिर नहीं लोड़ पैणी। तो जे आपां 8-10 दिन बाद 12 दिन बाद भी इहनू पानी ला दईए बिना मीह पए तो तां बहुत वधिया चलदा। तो तुसीं देख लो वी मैं मन के चलदा वी 85% इहदा फायदा हो जांदा पानी दा जी। ਤੁਹਾਡੇ ਨਾਲ ਦੇ ਜਿਹੜੇ ਮਿੱਤਰ ਦੋਸਤ ਨੇ ਜਾਂ ਰਿਸ਼ਤੇਦਾਰ ਨੇ, ਉਹਨਾਂ ਨੇ ਤੁਹਾਨੂੰ ਪਹਿਲੀ ਵਾਰ ਜਦੋਂ ਤੁਸੀਂ ਲਾਇਆ ਤੁਹਾਨੂੰ ਕਿਹਾ ਨਹੀਂ ਵੀ ਫਸਲ ਖਰਾਬ ਕਰ ਲਈ, ਤੂੰ ਤਾਂ ਐਤਕੀ ਤਾਂ ਭਾਈ ਬਾਈ ਐਤਕੀ ਕੰਮ ਖਰਾਬ ਕਰ ਲਿਆ, ਕਿਉਂਕਿ ਪੂਰੇ ਸਾਲ ਦੀ ਜਿਹੜੀ ਹੁੰਦੀ ਹੈ ਮਿਹਨਤ ਅਤੇ ਘਰ ਪਰਿਵਾਰ ਜਿਹੜਾ ਹੈਗਾ ਕਿਸਾਨ ਦਾ ਤਾਂ ਇਸ 'ਤੇ ਚੱਲਣਾ ਹੁੰਦਾ। ਪਹਿਲਾਂ ਮੈਂ ਜਿੱਦਾਂ ਤਜਰਬਾ ਕਰਦਾ ਜੀ, ਥੋੜ੍ਹੇ ਜਗ੍ਹਾ 'ਤੇ ਕਰਦਾ, ਜਿੱਦਾਂ ਮੈਂ ਤੁਹਾਨੂੰ ਦੱਸਿਆ ਪਹਿਲਾਂ ਮੈਂ 2-3 ਸਾਲ ਤੋਂ ਤਕਰੀਬਨ ਲਾ ਰਿਹਾ ਹਾਂ। ਪਹਿਲਾਂ ਮੈਂ ਥੋੜ੍ਹੇ 'ਚ ਲਾਉਂਦਾ ਸੀਗਾ, ਫਿਰ ਮੈਂ ਪਿਛਲੇ ਸਾਲ ਜ਼ਿਆਦਾ 'ਚ ਕਰਤਾ, ਜਦੋਂ ਮੈਂ ਦੇਖਿਆ ਵੀ 2 ਸਾਲ ਵਧੀਆ ਲੰਘਿਆ, ਚੰਗਾ ਠੀਕ ਆ ਇਹ ਤਰੀਕਾ, ਤਾਂ ਫਿਰ ਮੈਂ ਉਹ ਵਧਾ ਤਾ। ਹੁਣ 13 ਖੇਤ ਕਰਤੇ, ਅਗਲੀ ਵਾਰੀ ਮੈਂ ਤਕਰੀਬਨ ਸਾਰੇ ਹੀ ਲਾਉਣੇ ਆ। ਜਿਹੜੇ ਕੋਈ ਸਬਜ਼ੀ ਦੇ ਖੇਤ ਲੇਟ ਹੋ ਜਾਣੇ ਆ ਉਹਨਾਂ ਦੇ ਵਿੱਚ ਹੀ ਮੈਂ ਕੱਦੂ ਕਰਕੇ ਬੀਜੂੰਗਾ, ਨਹੀਂ ਤਾਂ ਜਾਂ ਕੋਈ ਹੋਰ ਫਸਲ ਬੀਜੂੰਗਾ। ਉਹ ਤਾਂ ਉਹਦੀ ਮੇਰੀ ਮੌਕੇ ਦੀ ਪਲੈਨਿੰਗ ਹੁੰਦੀ ਆ ਜੀ ਵੀ ਮੈਂ ਕੀ ਕਰਨਾ ਉੱਥੇ, ਅਤੇ ਇੱਦਾਂ ਕਰਕੇ ਹੈ ਜੀ। ਬਹੁਤ ਬਹੁਤ ਧੰਨਵਾਦ ਜੀ। ਮਿਹਰਬਾਨੀ, ਸ਼ੁਕਰੀਆ ਸਾਰੇ ਦੇਖਣ ਵਾਲਿਆਂ ਦਾ ਵੀ, ਤੁਹਾਡਾ ਵੀ ਬਹੁਤ ਸ਼ੁਕਰੀਆ ਜੀ, ਧੰਨਵਾਦ। ਸਾਡੇ ਨਾਲ ਸੀਗੇ ਕਿਸਾਨ ਬਰਜਿੰਦਰ ਸਿੰਘ ਜੀ, ਇਹਨਾਂ ਨੇ ਸਾਡੇ ਨਾਲ ਇੱਥੇ ਗੱਲਬਾਤ ਕੀਤੀ ਹੈ ਅਤੇ ਇਹਨਾਂ ਨੇ ਕਿਹਾ ਕਿ ਜਿਹੜੀ ASR ਵਿਧੀ ਦੇ ਨਾਲ ਹੁਣ ਬਿਜਾਈ ਕਰਦੇ ਨੇ ਝੋਨੇ ਦੀ, ਉਸ 'ਤੇ ਉਹਨਾਂ ਨੂੰ ਮੁਨਾਫਾ ਹੋਇਆ, ਔਰ ਖਾਸ ਕਰਕੇ ਪਾਣੀ ਜਿਸ ਦੇ ਕਰਕੇ ਤਰਾਹੀ ਤਰਾਹੀ ਹੋ ਰਿਹਾ ਪੰਜਾਬ ਇਸ ਟਾਈਮ 'ਤੇ, ਪਾਣੀ ਜਿਹੜਾ ਉਹ ਨਿਚਲੀ ਜ਼ਮੀਨ ਤੋਂ ਜਿਹੜਾ ਉਹ ਬਹੁਤ ਹੇਠਾਂ ਚਲੇ ਗਿਆ ਅਤੇ ਤਕਰੀਬਨ ਜਿਹੜਾ ਸੋਕੇ ਵੱਲ ਵੱਧ ਰਹੀ ਹੈ ਗੱਲ, ਉੱਥੇ ਜਿਹੜਾ ਕਾਫੀ ਰਾਹਤ ਮਿਲ ਸਕਦੀ ਹੈ। ਅਤੇ ਉਹਨਾਂ ਨੇ ਕਿਹਾ ਡੈਫੀਨੇਟਲੀ ਰੇਹ ਵੀ ਇਸ 'ਚ ਘੱਟ ਪਈ ਹੈ, ਔਰ ਉਹਨਾਂ ਦਾ ਨਿੱਜੀ ਤਜਰਬਾ ਹੈਗਾ ਕਿ ਉਹਨਾਂ ਨੇ ਪਹਿਲੇ ਥੋੜ੍ਹੇ ਤੋਂ ਸ਼ੁਰੂਆਤ ਕੀਤੀ ਸੀ 12-13 ਕਿੱਲੇ ਕਰਤੇ, ਅਗਲੀ ਵਾਰ ਉਹ ਹਿੰਮਤ ਕਰ ਰਹੇ ਨੇ ਅਤੇ ਸਾਰੀ ਦੀ ਸਾਰੀ ਜ਼ਮੀਨ 'ਤੇ ਜਿੱਥੇ ਵੀ ਝੋਨਾ ਉਹਨਾਂ ਨੇ ਜਿੰਨਾ ਮਿੱਥਿਆ ਲਾਉਣਾ ਉਹ ਸਾਰਾ ਦਾ ਸਾਰਾ ASR ਵਿਧੀ ਦੇ ਨਾਲ ਹੀ ਲਾਉਣਗੇ। ਉਹਨਾਂ ਦਾ ਕਹਿਣਾ ਇਹੀ ਸੀਗਾ ਕਿ ਡੈਫੀਨੇਟਲੀ ਕਿਸਾਨ ਨੂੰ ਜਿਹੜਾ ਦੂਸਰੇ ਪਾਸੇ ਹੁਣ ਸੋਚਣਾ ਚਾਹੀਦਾ। ਕੈਮਰਾਮੈਨ ਗੁਰਪ੍ਰੀਤ ਦੇ ਨਾਲ ਬਿੰਦੂ ਸਿੰਘ, ਚੰਡੀਗੜ੍ਹ, ਤੁਸੀਂ ਦੇਖਦੇ ਰਹੋ D5 ਚੈਨਲ ਪੰਜਾਬੀ। ਹੋਏਗੀ ਕਿਸਾਨਾਂ ਦੀ ਗੱਲ, ਨਵੀਂ ਖੇਤੀ ਮਸ਼ੀਨਾਂ, ਬੀਜਾਂ ਤੇ ਬਾਗਾਂ ਦੀ ਗੱਲ, ਲੈ ਕੇ ਚੱਲਾਂਗੇ ਤੁਹਾਨੂੰ ਰੰਗਲੇ ਪੰਜਾਬ ਦੇ ਖੇਤਾਂ ਵੱਲ। ਦੇਖਣਾ ਨਾ ਭੁੱਲਣਾ ਸਾਡਾ ਖਾਸ ਪ੍ਰੋਗਰਾਮ ਫਾਰਮਿੰਗ ਵਿਦ ਅਮਰਜੀਤ ਵੜੈਚ, ਸੋਮਵਾਰ ਤੋਂ ਸ਼ੁੱਕਰਵਾਰ ਸਵੇਰੇ 7:30 ਵਜੇ D5 ਚੈਨਲ ਪੰਜਾਬੀ ਤੇ। ਕੀ ਹੁੰਦੀ ਹੈ ਜਮ੍ਹਾਂਬੰਦੀ, ਕਿਵੇਂ ਬਣਦੀ ਹੈ ਵਸੀਅਤ, ਜ਼ਮੀਨ ਜਾਇਦਾਦ ਦੇ ਹਰ ਮਸਲੇ ਤੇ ਕਰਾਂਗੇ ਚਰਚਾ। ਦੇਖਣਾ ਨਾ ਭੁੱਲਣਾ ਸਾਡਾ ਖਾਸ ਪ੍ਰੋਗਰਾਮ ਨਾਇਬ ਤਹਿਸੀਲਦਾਰ .com D5 ਚੈਨਲ ਪੰਜਾਬੀ ਹੁਣੇ ਸਬਸਕ੍ਰਾਈਬ ਕਰੋ, ਬੈਲ ਆਈਕਨ ਤੇ ਕਲਿੱਕ ਕਰੋ। ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ, ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ, ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ, ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਸਬਰ, ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ, ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ, ਉਭਰਾਂਗੇ ਪੰਜਾਬ ਦੀ ਆਵਾਜ਼ ਬਣ, ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ, ਖੁੱਲਾਂਗੇ ਅੰਦਰੂਨੀ ਰਾਜ, ਬਣਾਂਗੇ ਬੁਲੰਦ ਆਵਾਜ਼, ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ, ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਲ, ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ, ਕੀ ਕਰਦੀ ਹੈ ਸਾਡੀ ਸਰਕਾਰ, ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ, D5 ਚੈਨਲ ਪੰਜਾਬੀ ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ, ਧਰਮ, ਧਰੋਹਰ, ਸਿਹਤ ਔਰ ਸੰਸਕ੍ਰਿਤੀ ਕੀ ਹੋਗੀ ਬਾਤ, ਅਬ D5 ਚੈਨਲ ਹਿੰਦੀ ਵੀ ਹੋਗਾ ਸਰ, D5 ਚੈਨਲ ਪੰਜਾਬੀ, ਆਪਣੀ ਧਰਤੀ, ਆਪਣੇ ਲੋਕ। ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D5 ਚੈਨਲ ਪੰਜਾਬੀ, ਜਿਹੜਾ ਲਾਂਚ ਹੋ ਚੁੱਕਾ ਹੈ ਹੁਣ ਕੈਨੇਡਾ ਵਿੱਚ।